बेबे की हाल है? केड़ा पिंड है? हाँ माड़ा दसी माड़ा दोबारा दसी माड़ा की करी है जो बाहर जाने लंगर आप ही लाने पैने करके मुंडे की ट्रेनिंग इस वक्त हो रही है बहुत ही अच्छे तरीके गोल भी लाने सीख गया बंदा ते आ नाल आ चौंटे वाले फड़ाए है ठीक है ये दो काम करया करनगे जे कर रहे तो बाहर ना जा कर इत्थे धुआं ला के डेरे पा लैने आ ते फिर काम चल पैना है ना चौंटे खड़काने दा सिख ही गए लगभग सो रोजगार माता आया भी रोजगार दा साधन तो बन ही गया ना फिर बढ़िया बन गया ते ना ही चे बराई ना थोड़ी चे बुरी मन्ने ते ना तुसी मन्नो अच्छा बुरी ने आवदी कमाई करनी है अगे बंदे कमा के दिंदे सी चे सी बंदियां दी उत्ते ना चाह पीना नाले गल्ला सुन लेना माता पर चाह अच्छा मतलब फिर हुण जिहड़ा हैगा आउणा टाइम औखा ते सौखा पर साडा माता फिर बहुत औखा टाइम आउणा अच्छा हां औखा करके पांच चक देनियां बुढ़ियां ने अच्छा अगे बुढ़ी नु जिथे बिठा देंदे उथे बैठके ने कम माता आवदा खानी है हुण ताई कर माता आवदा खानी है अगे हुंदा सी बंदे ने माता ने कमाई करके देना अच्छा ए ए दा मेर चक्की जाऊगी ए मेर तेर मेर चक्की जाऊगी फिर मड़के असी लाया करेंगे आवदा हां आवदियां लाईयां आवदी कमाई बुढ़ी कोले होया करु अगे बंदे दी कमाई बंदे ਕੋਲੇ ਹੁੰਦੀ ਸੀ ਬੁੜੀ ਮੰਗ ਕੇ ਲੈਂਦੀ ਸੀ ਅੱਛਾ ਹੁਣ ਉਹ ਆਪਦੀ ਕਮਾ ਕੇ ਖਾਂਦੀ ਹੈ ਨਾ ਤੂੰ ਉਹ ਤੋਂ ਹਿਸਾਬ ਲੈ ਸਕਦਾ ਨਾ ਉਹ ਤੈਨੂੰ ਹਿਸਾਬ ਦੇ ਸਕਦਾ ਇਹ ਵੀ ਸਿਆਪਾ ਫਿਰ ਮਾਰਾ ਮੈਨੂੰ ਆ ਪਹਿਲੇ ਦੱਸ ਜਿਹੜਾ ਹੈਗਾ ਤੇ ਫਿਰ ਇਹ ਹੋਇਆ ਕਿਦੋਂ ਪਹਿਲਾਂ ਛੋਟੇ ਵੇਲੇ ਵੀ ਐ ਹੁੰਦਾ ਸੀ ਨਾ ਨਾ ਸਾਨੂੰ ਕਿੱਥੇ ਸਾਨੂੰ ਤਾਂ ਖੱਦਰ ਦੇ ਲੀੜੇ ਛੁੰਦੇ ਸੀ ਸੁਈਆਂ ਨਾਲ ਹੱਥਾਂ ਨਾਲ ਅੱਛਾ ਖੱਦਰ ਦੇ ਲੀੜੇ ਥੀ ਛੋਕੇ ਪੰਗਾ ਸੀ ਅੱਛਾ ਉਹ ਰੰਗ ਦਿੰਦੇ ਚਿੱਟੇ ਖੱਦਰ ਨੂੰ ਖੱਟੀਆਂ ਸਲਵਾਰਾਂ ਬਣਾਉਣ ਦੇ ਨਾਭੀ ਚ ਚੱਗੇ ਬਣਾਉਣ ਦੇ ਉਹ ਪਾਉਂਦਾ ਚਾ ਮੱਚੀ ਆਈਏ ਗਰਮੀ ਨਾਲ ਚਾ ਕੋਸ ਹੁੰਦਾ ਫੇ ਹਾਰ ਸਿਆਲ ਉਹੀ ਹੁੰਦੇ ਸੀ ਤੇ ਸ਼ਹਿਰ ਕਿੰਨੇ ਜਰਬਾ ਦਿਖਾਉਂਦੇ ਸੀਗੇ ਸ਼ਹਿਰ ਕਿੱਥੇ ਕੋਈ ਨਹੀਂ ਜੀ ਜਾਂਦਾ ਸ਼ਹਿਰ ਕੋਈ ਨਹੀਂ ਜਾਂਦਾ ਸੀ ਮਾਨ ਨਾ ਤੁਰ ਕੇ ਮੇਰੇ ਪੇਕੇ ਮੋਗੇ ਤੋਂ ਪਨਾ ਸੀ ਤੁਰਕੇ ਆਉਂਦੇ ਹੁੰਦੇ ਛੋਟੋ ਅੱਛਾ ਉਹ ਕਿਹੜੇ ਮਾਲਕ ਹੁਣ ਸਹੁਰੇ ਕਿੱਥੇ ਐ ਸਹੁਰੇ ਹਮਤਪੁਰੇ ਹਮਤਪੁਰੇ ਮੋਗੇ ਕੋਲੇ ਹਾਂ ਉਹ ਇੱਥੇ ਆ ਰਹੇ ਰਹਿ ਗਏ ਬਨਾਲੇ ਦੂਰ ਬਨਾਲੇ ਕੋਲੇ ਹਮਤਪੁਰੇ ਸਹੁਰੇ ਪੇਕੇ ਕਿੱਥੇ ਸੀ ਪੇਕੇ ਮੋਗੇ ਤੋਂ ਪਰਾਂ ਉੱਥੇ ਜਿਹੜਾ ਧਰਮਕੋਟ ਜ਼ਿਲ੍ਹੇ ਚ ਧਰਮਪੁਰ ਇਹਨੇ ਤੋਂ ਤੁਰਕੇ ਜਾਂਦੀ ਸੀ ਤੁਰਕੇ ਤੇ ਮੇਰਾ ਜਿਹੜਾ ਫਿਲਮਾਂ ਇਹ ਬਣਾਉਂਦੇ ਹੁੰਦੇ ਆ ਵੀ ਜਿਹੜੇ ਬੋਤੇ ਤੇ ਫਿਰ ਉਹੇ ਕਾਲੇ ਬੋਤੇ ਤੇ ਜਾਂਦੇ ਤੇ ਹਾਲ ਤੇ ਜਾਂਦੀ ਬਾਬੇ ਤੁਰਕੇ ਬੋਤੇ ਤੇ ਨਹੀਂ ਗਏ ਵਿਆਹ ਕੇ ਤਾਂ ਮੈਨੂੰ ਉਹਦੇ ਤੇ ਆਈ ਸੀ ਰਸਤੇ ਰਸਤੇ ਹਾਂ ਤੁਰਕੇ ਆਉਂਦੇ ਸੀ ਅੱਛਾ ਰਥਾਂ ਦੇ ਵਿਆਹ ਕੇ ਤੀਜੇ ਦਿਨ ਘਰੇ ਬੜੇ ਸੀ ਤੀਜੇ ਦਿਨ ਹੈ ਹਾਂ ਤੀਜੇ ਦਿਨ ਦੋ ਰਾਤਾਂ ਰਾਤ ਹੀ ਰਾਹ ਚ ਕੱਟੀਆਂ ਤੇ ਫਿਰ ਉਦੋਂ ਕਿਹੜੇ ਸਾਹਮਣਾ ਫਿਰ ਜਿਹੜਾ ਹੈਗਾ ਕਿੰਨੀ ਕੁ ਬਰਾਤ ਹੁੰਦੀ ਸੀ ਮਾਤਾ ਫਿਰ ਬਰਾਤ ਕਿਹੜੀ ਹੋਣੀ ਸੀ ਉਦੋਂ ਤਾਂ ਤਿੰਨ ਦਿਨ ਉੱਥੇ ਰਹਿੰਦੇ ਤਿੰਨ ਦਿਨ ਰਾਹ ਚ ਛੇਵੇਂ ਸੱਤਵੇਂ ਦਿਨ ਮੁੜਦੇ ਵਿਆਹ ਮਾਲਕ ਵਿਆਹ ਹੀ ਚੱਲਦਾ ਸੀਗਾ ਫਿਰ ਸਾਹ ਸਾਹ ਅੱਜ ਕੱਲ ਤਾਂ ਪੈਸਾ ਜੇ ਘੰਟਾ ਲੱਗ ਜੇ ਤੇ ਬੰਦੇ ਦਾ ਮਤਲਬ ਘਰ ਦਾ ਬਾਹਰ ਦੂਜੇ ਪਾਸੇ ਨਿਕਲ ਜੇ ਤਿੰਨ ਦਿਨ ਭਾ ਲੈਂਦੇ ਤੂੰ ਤਾਂ ਸਿਆਪਾ ਕਰ ਦੇਣਾ ਸੀਗਾ ਖਰਚੇ ਬਹੁਤ ਹੋ ਜਾਂਦਾ ਹੁਣ ਉਹ ਖਰਚਾ ਨਾਲੇ ਪਸ਼ੂਆਂ ਨੂੰ ਪੱਠੇ ਪਾਉਣੇ ਨਾਲੇ ਬੋਚਾਂ ਨੂੰ ਛੋਲੇ ਛੌਂਕੇ ਪਾਉਣੇ ਅੱਛਾ ਪਸ਼ੂ ਵੀ ਨਾਲ ਸਾਹਮਣੇ ਜਿਹੜੇ ਲੈ ਕੇ ਜਾਂਦੇ ਉੱਪਰ ਦੇ ਜਾਂਦੇ ਅੱਛਾ ਮਾਲਕ ਹਾਂ ਬਿਹਤਰੇ ਵੀ ਨਾਲ ਲੈ ਕੇ ਜਾਂਦੇ ਉਹ ਇੰਨੇ ਬਿਹਤਰੇ ਵੀ ਹੈ ਨਹੀਂ ਸੀ ਲੋਕਾਂ ਕੋਲੇ ਜਿਹਨੇ ਬਰਾਤ ਬਦਲ ਜਾਣੀ ਅੱਛਾ ਜਿੰਨੇ ਬਰਾਤੀ ਹੁੰਦੇ ਸੀ ਉਹਨਾਂ ਦੇ ਬਿਹਤਰੇ ਵੀ ਉਹਨਾਂ ਦੇ ਕੋਲੇ ਬਿਹਤਰੇ ਵੀ ਨਾਲ ਹੀ ਬੰਨੇ ਹੁੰਦੇ ਸੀਗੇ ਤੇ ਨਾਲ ਮਤਲਬ ਜਿਹੜਾ ਹੈਗਾ ਉਹਨਾਂ ਦੇ ਬੰਦਿਆਂ ਦੀ ਤਾਂ ਸੇਵਾ ਕਰਨੀ ਪੈਂਦੀ ਨਾਲ ਪਸ਼ੂਆਂ ਦੀ ਵੀ ਕਰਨੀ ਪੈਂਦੀ ਸੀ ਵੀ ਉਹਨੀ ਸੇਵਾ ਪਰ ਕਿੰਨਾ ਖਰਚਾ ਹੋ ਜਾਂਦਾ ਸੀ ਵਿਆਹ ਤੇ ਪਰ ਨਹੀਂ ਉਦੋਂ ਤਾਂ ਕਿਹੜਾ ਹਿਸਾਬ ਉਹ ਮੰਦੀਆਂ ਚੀਜ਼ਾਂ ਸੀ ਮੰਦੇ ਸਮਾਨ ਸੀ ਘਰ ਦੇ ਤੇ ਮੈਨੂੰ ਆਇਆ ਸੀ ਵੀ ਅੱਜ ਕੱਲ ਮਾ ਦਾ ਖਰਚਾ ਜ਼ਿਆਦਾ ਹੁੰਦਾ ਵਿਆਹਾਂ ਤੇ ਤਾਂ ਉਦੋਂ ਹੁੰਦਾ ਸੀ ਕਰਜ਼ਾ ਉਦੋਂ ਚੜਦਾ ਸੀ ਤੇ ਹੁਣ ਚੜਦਾ ਮਾ ਨਾ ਉਦੋਂ ਖਰਚਾ ਨਹੀਂ ਸੀ ਇੰਨਾ ਹੁੰਦਾ ਹੈ ਉਦੋਂ ਆ ਲੱਡੂ ਹੈ ਨਹੀਂ ਸੀ ਪ੍ਰਸ਼ਾਦ ਹੀ ਖਵਾਈ ਜਾਂਦੇ ਅੱਛਾ ਉਹ ਚੀਜ਼ਾਂ ਚੱਲਦੀਆਂ ਸੀ ਆ ਲੱਡੂ ਕਿੱਥੇ ਸੀ ਅੱਛਾ ਲੱਡੂ ਛੋਲੇ ਕਰਦੇ ਹੁੰਦੇ ਜਾਂ ਪਕੌੜੇ ਬਣਾ ਲੈਂਦੇ ਪਕੌੜੀਆਂ ਬਣਾਉਂਦੇ ਇਹ ਚੀਜ਼ਾਂ ਹੁੰਦੀਆਂ ਸੀ ਅੱਛਾ ਤੇ ਫਿਰ दारू ਕਿਵੇਂ ਪੀਂਦੇ ਸੀ ਫਿਰ दारू ਸੱਚੀ ਦੱਸੋ दारू ਕੋਲੋਂ ਮਰਜੀ ਸੀ ਖੜੇ ਇੱਕ ਮਿੰਟ दारू ਕਿਹੜੀ ਹੁੰਦੀ ਸੀ दारू ਤਾਂ ਜੇਸੀ ਕੋਈ ਚੱਲਦੀ ਸੀ ਅੱਛਾ ਠੇਕੇ ਤੇ ਕੋਈ ਨਹੀਂ ਆਂਦਾ ਸੀ ਮਾਂ ਨਾ ਠੇਕੇ ਘਰ ਦਾ ਗੁੜ ਕਰਦੇ ਹੁੰਦੇ ਉਹ ਕੱਢ ਲੈਂਦੇ ਕੱਢ ਕੇ ਜੋ ਵਿਆਹ ਹੁੰਦਾ ਪਹਿਲਾਂ ਹੀ ਕੱਢ ਲੈਂਦੇ ਤੇ ਫਿਰ ਆਥਰੇ ਉਹ ਆ ਜਿਹੜੀਆਂ ਟੂਪਾਂ ਆਪਣੇ ਟਾਇਰਾਂ ਦਾ ਟਾਇਰ ਆ ਜਿਹੜੇ ਆਪਣੇ ਆ ਟੂਪਾਂ ਜਿਹੜੀਆਂ ਇਹ ਭਰੀਆਂ ਹੁੰਦੀਆਂ ਅੱਛਾ ਇਹ ਪਰ ਅੱਛਾ ਟਾਇਰਾਂ ਦੀਆਂ ਟੂਪਾਂ ਚ दारू ਪਾ ਲੈਂਦੇ ਸੀ ਉਹ ਹੀ ਪਾ ਲੈਂਦੇ ਸੀ ਤੇ ਪੁਲਿਸ ਨਹੀਂ ਫੜਦੀ ਸੀ ਉਦੋਂ ਪੁਲਿਸ ਫੜਦੀ ਸੀ ਪੁਲਿਸ ਕਿੱਥੇ ਗੋਲਦੀ ਸੀ ਉਹ ਚੁੱਪ ਕਰਕੇ ਲੁਕੋ ਦਿੰਦੇ ਸੀ ਪਾਸੇ ਟੂਪਾਂ ਵੀ ਸੜਦਾ ਹੀ ਉਹਦੀਆਂ ਚੜਾਈਆਂ ਟਰੈਟਾਂ ਨੂੰ ਚੜਾ ਦਿੰਦੇ ਤੇ ਫਿਰ ਰਾਤ ਨੂੰ ਡੀਜੇ ਫਿਰ ਕਿਵੇਂ ਲਾਉਂਦੇ ਸੀ ਮਾਤਾ ਫਿਰ ਕੋਈ ਕੁਝ ਨਹੀਂ ਡੱਕਾ ਵੀ ਨਹੀਂ ਹੈ ਡੱਕਾ ਨਹੀਂ ਡੀਜੇ ਕੁਝ ਵੀ ਨਹੀਂ ਸੀ ਤੇ ਫਿਰ ਨੱਚਦੇ ਨੂੰ ਜਦੇ ਕਿਵੇਂ ਸੀਗੇ ਨੱਚਦੇ ਨੂੰ ਉਹੀ ਨੱਚੀ ਤੇ ਫਿਲਟਰ ਤੇ ਖੜ ਕੇ ਜੀ ਦਾਰੂ ਪੀ ਕੇ ਜੜਨ ਚ ਜਾਂਦੇ ਸੀ ਹੈ ਉਹ ਤਾਂ ਬੁੜੀਆਂ ਕਮਣੀਆਂ ਸੀ ਸਾਈ ਸਕੇ ਦਾ ਮੰਜਾ ਕਰੀ ਟਕੇ ਦੀ ਲੱਤ ਬੰਨਤੀ ਤੇ ਜੀ ਜਨ ਬੰਨਤੀ ਸਾਰਾ ਸਾਰਾ ਦਿਨ ਉੱਥੇ ਬੈਠੇ ਇਹਨਾਂ ਦੇ ਰੋਟੀ ਨਹੀਂ ਸੀ ਪਕਾਉਂਦੇ ਖਾਂਦੇ ਅੱਛਾ ਇੱਕ ਮਿੰਟ ਮਾ
ਜਿਹੜੇ ਮਤਲਬ ਕਿ ਫਿਰ ਜਿਹੜਾ ਬੁੜੀਆਂ ਕਿਵੇਂ ਟਿਚਰਾਂ ਕਰਦੀਆਂ ਸੀ ਫਿਰ ਸਾਲੀਆਂ ਜਿਹੜੀਆਂ ਉਹ ਹੁੰਦੀਆਂ ਸੀ ਸਾਲੀਆਂ ਬੁੜੀਆਂ ਸਭ ਟਿਚਰਾਂ ਕਰਨ ਲੱਗ ਜਾਂਦੇ ਤਾਂ ਕੋ ਮੰਜਾ ਮੁੰਜੇ ਤੇ ਫਿਰ ਚਾਦਰਾਂ ਵਜਾ ਕੇ ਸੱਟ ਸੁੱਟ ਵੀ ਦਿੰਦੇ ਸੀ ਸੱਟ ਦਿੰਦੇ ਥੱਲੇ ਮੰਜੇ ਮੁੰਤੇ ਮਾਰਦੇ ਮੰਜੇ ਮੁੰਤੇ ਮਾਰ ਫਿਰ ਬਰਾਤਾਂ ਫਿਰ ਗੁੱਸਾ ਨਹੀਂ ਕਰਦੀਆਂ ਸੀ ਮਾਂ ਦਾ ਫਿਰ ਨਾ ਭੋਰਾ ਨਹੀਂ ਸੀ ਲੜਦੀਆਂ ਭੋਰਾ ਗਰਮੀ ਨਹੀਂ ਸੀ ਆਉਂਦੀ ਮਤਲਬ ਕਿ ਫਿਰ 3 ਦਿਨ ਪਤਾ ਨਹੀਂ ਲੱਗਦਾ ਸੀ ਕਦੋਂ ਲੰਘ ਗਈ ਨਾ ਪਤਾ ਫਿਰ ਰਾਹ ਵਾਲਾ ਦੱਸ ਮਾਂ ਦਾ ਫਿਰ ਜਦੋਂ ਤੇਰਾ ਵਿਆਹ ਹੋਇਆ ਫਿਰ ਰਾਹ ਦੇ ਵਿੱਚ ਰੁਕੇ ਫਿਰ ਕਿੱਥੇ ਰੁਕੇ ਕਿਹੜੇ ਕਿਹੜੇ ਪਿੰਡ ਕਈ ਪਿੰਡ ਹੀ ਰੁਕੇ ਅਸੀਂ ਤਾਂ ਅਕਰ ਮੇਰੇ ਪਿਓਰੇ ਦੇ ਸਹੁਰੇ ਸੀ ਬੁੱਟਰ ਅੱਛਾ ਇੱਕ ਸਾਡੇ ਘਰ ਜਾਂਦੀ ਭੂਆ ਦੀ ਧੀ ਵਿਆਹੀ ਸੀ ਤਲਵੰਡੀ ਉੱਥੋਂ ਤੁਰ ਕੇ ਆਥਣੇ ਦਸਾਂਝ ਵਾਲੀ ਤਲਵੰਡੀ ਆ ਗਏ ਫਿਰ ਬੁੱਟਰ ਆ ਗਏ ਅੱਛਾ ਬੁੱਟਰ ਉਹ ਫਿਰ ਹਿੰਮਤਪੁਰ ਆਏ ਫਿਰ ਤੇ ਫਿਰ ਜਿਹੜੇ ਰਾਹ ਵਾਲਾ ਚੱਲ ਮੈਂ ਮੰਨਦਾ ਵੀ ਜਿਹੜਾ ਜਿਹੜਾ ਹੈਗਾ ਬਰਾਤ ਦਾ ਖਰਚਾ ਜਿਹੜਾ ਕੁੜੀ ਵਾਲਿਆਂ ਨੇ ਝੱਲ ਲਿਆ ਫਿਰ ਰਾਹ ਵਾਲਾ ਖਰਚਾ ਕਿਹੜਾ ਕਰਦਾ ਸੀਗਾ ਉੱਥੇ ਜਿੱਥੇ ਰਿਸ਼ਤੇਦਾਰੀਆਂ ਸੀ ਉੱਥੇ ਤੁਰੇ ਆਉਂਦੇ ਹੌਲੀ ਹੌਲੀ ਪੁੱਛਦਾ ਜੇ ਕੋਈ ਉੱਠ ਵਾਲਾ ਕੋਈ ਗਾਂ ਹੋ ਗਿਆ ਕੋਈ ਪਿਛਾ ਉਹ ਜਮਾਨੇ ਚੰਗੇ ਸੀ ਜਿੱਥੇ ਰਾਤ ਵੰਜੀ ਉੱਥੇ ਬਹਿ ਜਾਂਦੇ ਅੱਛਾ ਇਹੋ ਜਿਹਾ ਟਾਈਮ ਸੀ ਤੇ ਮਾਤਾ ਫਿਰ ਜਿਹੜਾ ਤੂੰ ਰਸਤੇ ਆਈ ਸੀਗੀ ਉਹ ਕੀ ਬਲਦਾਂ ਬੁਲਦਾਂ ਤੇ ਸੀਗਾ ਬਲਦ ਬਲਦ ਸੀਗੇ ਹੌਲੀ ਹੌਲੀ ਚੱਲਦੇ ਸੀ ਹੌਲੀ ਹੌਲੀ ਚੱਲਦੇ ਸੀ ਬਾਹਰ ਕੰਗਾਂ ਪਾਈਆਂ ਹੁਣ ਤਾਂ ਕੋਈ ਨੈਣ ਨਹੀਂ ਨਾਲ ਜਾਂਦੀ ਨੈਣ ਵੀ 4 ਦਿਨ ਨਾਲ ਹੀ ਰਹਿੰਦੀ ਜੀ ਅੱਛਾ 7-8 ਦਿਨ ਕੱਢੀ ਨਹੀਂ ਸੀ ਕੁੜੀ ਤੋੜਦੇ ਅੱਛਾ 3 ਦਿਨ ਰਾਜ ਲੱਗ ਜਾਂਦੇ 3 ਦਿਨ ਫਿਰ ਘਰੇ ਵੀ ਰਹਿਣਾ ਫਿਰ ਜਾਣਾ ਫਿਰ 9-9 ਦਿਨ ਲੱਗ ਜਾਂਦੇ ਸੀ ਜੰਮੜ ਕੇ ਜਾਣ ਅੱਛਾ ਮਤਲਬ ਕਿ 9-9 ਦਿਨ ਜਿਹੜਾ ਹੈਗਾ ਚੱਲਦਾ ਸੀ ਤੇ ਹੁਣ ਕਹਿਣਾ ਕਹਿੰਦੇ ਸਭ ਕਿ ਤਾਂ ਹੀ ਤਾਂ ਬੁੜੀਆਂ ਗੋਲੀ ਪਾਉਂਦੇ ਸੀ ਧੰਨ ਜਿਹੜਾ ਨਾਈਆਂ ਦਾ ਜਿਨ੍ਹਾਂ ਨੇ ਨੈਣ ਜੱਟਾਂ ਨਾਲ ਤੋਰੀ ਅੱਛਾ ਬੋਲੀ ਚੱਲਦੀ ਧੰਨ ਜਿਹੜਾ ਨਾਈਆਂ ਦਾ ਜਿਨ੍ਹਾਂ ਨੇ ਨੈਣ ਜੱਟਾਂ ਨਾਲ ਤੋਰੀ ਹੁਣ ਨੈਣ ਕਿਹੜਾ ਲੈਂਦਾ ਹੁਣ ਤਾਂ ਜੋਜਾਂ ਨੂੰ ਨਹੀਂ ਜਾਂਦਾ ਉੱਥੇ ਛੱਡ ਜਾਂਦੇ ਅੱਛਾ ਠੀਕ ਹੈ ਤਾਂ ਬੋਲੀ ਨੂੰ ਪਿਆਉਣਾ ਤੇ ਫਿਰ ਜਿਹੜਾ ਇੱਕ ਮਿੰਟ ਰੌਲਾ ਨਾ ਪਾਓ ਵੀਰ ਮਾਰ ਕੇ ਮਾਰੇ ਇੱਕ ਮਿੰਟ ਤੇ ਮਾਤਾ ਫਿਰ ਜਿਹੜਾ ਹੈਗਾ ਵੀ ਧੰਨ ਜਿਹੜਾ ਜੱਟਾਂ ਦਾ ਨੈਣਾ ਧੰਨ ਜਿਹੜਾ ਨਾਈਆਂ ਦਾ ਜਿਨ੍ਹਾਂ ਨੇ ਨੈਣ ਜੱਟਾਂ ਨਾਲ ਤੋਰੀ ਜਿਨ੍ਹਾਂ ਨੇ ਨੈਣ ਜੜਾ ਤੇ ਫਿਰ ਨੈਣ ਵੀ 7 ਦਿਨ ਨਾਲ ਹੀ ਰਹਿੰਦੀ ਸੀ ਉਹਨੇ ਨਾਲ ਹੀ ਠੀਕ ਹੈ ਤੇ ਫਿਰ ਮਾਤਾ ਫਿਰ ਜਦੋਂ ਮਿਲਣ ਮੁਲਣ ਫਿਰ ਇੱਕ ਵਾਰੀ ਵਿਆਹ ਹੋ ਗਿਆ ਆਏ ਨਹੀਂ ਸੀ ਜਾਂਦੇ ਵੀ ਆਥਣ ਨੂੰ ਮਿਲੇ ਉਦੋਂ 6-6 ਮਹੀਨੇ ਨਹੀਂ ਜਾਂਦੇ ਹੁੰਦੇ ਅੱਛਾ ਵੀ ਵਿਆਹ ਹੋ ਗਿਆ 6 ਮਹੀਨੇ ਬਾਅਦ ਆਉਣਾ ਜੇ ਇੱਥੇ ਸਹੁਰੀ ਆ ਕੇ 6 ਮਹੀਨੇ ਸਹੁਰੀ ਅੱਛਾ ਹਾਂ ਬਸ ਆਏ ਰਹੇ ਪੇਕੀ ਵੀ ਪੇਕੀ ਕਿੰਨੇ ਦਿਨ ਲਾਉਂਦੇ ਸੀ ਫਿਰ 6 ਦਿਨ 6 ਮਹੀਨੇ ਪੇਕੀ ਵੀ 6 ਮਹੀਨੇ ਬਿਠਾ ਰਹਿੰਦੇ ਨੇ ਬੁੜਵਾ ਤੇ ਪੇਕੀ ਜਿਹੜਾ ਹੈਗਾ ਸਹੁਰੇ ਵੀ ਹਾਂ ਐਂ ਨਹੀਂ ਸੀ ਵੀ ਆਥ ਨੂੰ ਉੱਥੇ ਘੁੰਮ ਕੇ ਉੱਥੇ ਜਾਉੜੇ ਅੱਛਾ ਉਹ ਸਾਧਨ ਹੈ ਨਹੀਂ ਸੀ ਉੱਠ ਤੇ ਬਸ ਆ ਘੋੜੀਆਂ ਹੁੰਦੀਆਂ ਅੱਛਾ ਤੇ ਚਾਹ ਬਸ ਰਸਾਂ ਹੁੰਦੀਆਂ ਇਹਨਾਂ ਤੇ ਜਾਂਦੇ ਹੋਰ ਤਾਂ ਕੋਈ ਸਾਧਨ ਨਹੀਂ ਸੀ ਠੀਕ ਹੈ ਤੇ ਫਿਰ ਸਾਈਕਲ ਨਹੀਂ ਹੁੰਦਾ ਸੀ ਉਦੋਂ ਸਾਈਕਲ ਮਗਰੋਂ ਚੱਲੇ ਸਾਈਕਲ ਮਗਰੋਂ ਚੱਲੇ ਹਾਂ ਫਿਰ ਜਦੋਂ ਸਾਈਕਲ ਚੱਲੇ ਉਦੋਂ ਤਾਂ ਬੱਦਣੀ ਵੀ ਬੱਸਾਂ ਆਉਣ ਲੱਗੀਆਂ ਸੀ ਅੱਛਾ ਬੱਦਣੀ ਤੱਕ ਬੱਸਾਂ ਆਉਣ ਲੱਗੀਆਂ ਪਹਿਲਾਂ ਬੱਦਣੀ ਆਉਣ ਲੱਗੀਆਂ ਸਾਡੇ ਬੱਦਣੀ ਤੋਂ ਫਿਰ ਸਾਡੇ ਮਾਛੀ ਕਹਿੰਦੇ ਨੇ ਲਈਆਂ ਅੱਛਾ ਤੇ ਇੱਕ ਬੱਸਾਂ ਫਿਰ ਬਲਾਰਪੁਰ ਆਉਣ ਲੱਗੀ ਅੱਛਾ ਫਿਰ ਚੱਲੇ ਹਾਂ ਬਲਾਰਪੁਰੋਂ ਫਿਰ ਬਹੁਤ ਚਿਰ ਸਾਡੇ ਆਪਣੇ ਗਰਨਾਮ ਸਰਪੰਚ ਲਿਆ ਸੀ ਉਹਨੂੰ ਉਹਨੇ ਫਿਰ ਆਪਣੇ ਪਿੰਡ ਬੱਸਾਂ ਲੈਂਦੀਆਂ ਮਾਛੀ ਕਾਲ ਸੇਵ ਜਦੋਂ ਬੱਸ ਪਹਿਲੀ ਵਾਰੀ ਪਿੰਡ ਚ ਆਈ ਸੀ ਫਿਰ ਮਾਤਾ ਕਿੰਨਾ ਕੁ ਚਾਹ ਚੜਿਆ ਸੀ ਫਿਰ ਚਾਹ ਤਾਂ ਚੜਿਆ ਬੱਸਾਂ ਆ ਗਈਆਂ ਮੌਜ ਨਾਲ ਜਾਣੇ ਮੌਜ ਨਾਲ ਆਉਣੇ ਪਰ ਉਹ ਜਿਹੜਾ ਹੈਗਾ ਮੋਗੇ ਲੱਗਿਆ ਸੀ ਤਾਂਗਾ ਚਵਾਨੀ ਦਿੰਦੇ ਹੁੰਦੇ ਸੀ ਅੱਛਾ ਤਾਂਗੇ ਲੱਗੇ ਹੁੰਦੇ ਸੀ ਅੱਛਾ ਤਾਂਗੇ ਲੱਗਿਆ ਸੀ ਅੰਗੇ ਤੇ ਜਾਂਦੇ ਰਹੇ ਬਹੁਤ ਚਿਰ ਫਿਰ ਲੱਗ ਗਿਆ ਹੌਲੀ ਹੌਲੀ ਤਾਂਗਾ ਤੋਂ ਬਾਅਦ ਫਿਰ ਆ ਟੈਂਪੂ ਚੱਲੇ ਆ ਨਹੀਂ ਤਾਂ ਤਾਂਗੇ ਤਾਂਗੇ ਇੱਕ ਮਿੰਟ ਇੱਕ ਅੱਛਾ ਪਹਿਲਾਂ ਤਾਂਗੇ ਦੇ ਚਵਾਨੀ ਲੱਗਦੀ ਸੀ ਤੇ ਬੱਸਾਂ ਦੀ ਟਿਕਟ ਕਿੰਨੀ ਸੀ ਉਦੋਂ ਪਹਿਲਾਂ ਬੱਸਾਂ ਦੀ ਟਿਕਟ ਉਦੋਂ 5 ਰੁਪਏ 5 ਰੁਪਏ ਦੇ 5 ਰੁਪਏ ਅੱਛਾ ਛੋਟੇ ਪਿੰਡੋਂ ਮੋਗਾ ਕਿੰਨੇ ਕੁ ਦੂਰ ਸੀਗਾ ਮੋਗਾ ਸਾਡੇ ਹੋਊਗਾ ਮੈਂ ਅੱਛਾ 40 ਕਿਲੋਮੀਟਰ ਦੇ 5 ਰੁਪਏ ਸੀਗੇ ਹਾਂ 5 ਰੁਪਏ ਠੀਕ ਆ ਤੇ ਫਿਰ ਜਿਹੜਾ ਮੈਨੂੰ ਆ ਰੁਪਿਆ ਜਦੋਂ ਤੂੰ ਮਾਲਾ ਕਿੰਨੀ ਉਮਰ ਦੇ ਵਿੱਚ ਤੇਰੇ ਕੋਲੇ ਪਹਿਲੀ ਵਾਰੀ ਪੈਸੇ ਆਏ ਅੱਜ ਕੱਲ ਤਾਂ ਜਵਾਕ ਜੰਮਦੇ ਤਾਂ ਪੈਸੇ ਕਿੱਥੇ ਬਣਦੇ ਸੀ ਅੱਛਾ ਬਸ ਪੈਸੇ ਬਣਦੇ ਪੈਸੇ ਹੋਣੇ ਤਾਂ ਜਾਣਾ ਨਹੀਂ ਜਾਣਾ ਨਾ ਕਿਰਾਇਆ ਬਣਦਾ ਨਹੀਂ ਸੀ ਕਿਰਾਇਆ ਬਣਦਾ ਨਹੀਂ ਸੀ ਪਰ ਜਾਂਦੀਆਂ ਨਹੀਂ ਸੀਗੀਆਂ ਹੈ ਪੇਕੇ 5 ਰੁਪਈਏ ਵੀ ਬਹੁਤ ਔਖੇ ਬਣਦੇ ਸੀ ਅੱਛਾ 5 ਰੁਪਈਏ ਔਖਾ ਬਣਦਾ ਸੀ ਬਾਈ ਉਦੋਂ ਬਹੁਤ ਕਿੰਨਾ ਚਿਰ ਲੱਗ ਗਿਆ ਸੀ 5 ਰੁਪਈਏ ਕਮਾਉਣ ਨੂੰ ਕਮਾਉਂਦਿਆਂ ਨੂੰ ਕੀ ਮਸਾਂ ਕਮਾਉਣੇ ਤਾਂ ਸਾਰੀ ਆ 6 ਮਹੀਨੇ ਕਿਹੜੇ ਵੇਜੜ ਛੋਲੇ ਹੁੰਦੇ ਉਹੀ ਖਾਈ ਜਾਂਦੇ ਕਮਲੇ ਲੋਕ ਛੋਲੇ ਜੇ ਵਿੱਚੇ ਕਣਕ ਪਿਆ ਲੈਂਦੇ ਉਹ ਦੇਸੀ ਬੀਜੇ ਹੁੰਦੇ ਦੇਸੀ ਬੀਜੇ ਹੁੰਦੇ ਉਹੀ ਪਿਆ ਪਿਆ ਉਹੀ ਖਾਈ ਜਾਂਦੇ ਅੱਛਾ ਛੋਲੇ ਹਾਂ ਨਹੀਂ ਛੋਲੇ ਵਿੱਚੇ ਗਰਮੀਆਂ ਚ ਅੱਛਾ ਜਦੋਂ ਸਿਆਲ ਆ ਜਾਂਦੇ ਮੱਕੀਆਂ ਹੋ ਜਾਂਦੀਆਂ ਉਹ ਪਿਆਉਂਦੇ ਠੀਕ ਤਾਰੇ ਪਰ ਜਿਹਨੇ ਜਿਹੜੀ ਕਣਕ ਦੀਆਂ ਰੋਟੀਆਂ ਪੱਕਦੀਆਂ ਕਿਹਦੇ ਅੱਛਾ ਉਦੋਂ ਨਹੀਂ ਪੱਕਦੀਆਂ ਸੀ ਮਾਨ ਨਾ ਉਦੋਂ ਤਾਂ ਬਸ ਉਵੇਂ ਵੇਜਣ ਛੋਲੇ ਬੀਜ ਦੇ ਤੇ ਉਹੀ ਚੱਕ ਇਹ ਜਿਹੜਾ ਜਿਹੜਾ ਖੇਤੀ ਕਰਨੀ ਕਿੰਨੀ ਔਖੀ ਸੀ ਮਾਤਾ ਫਿਰ ਉਦੋਂ ਜਿਹੜਾ ਹੈਗਾ ਫਿਰ ਉਦੋਂ ਪੱਤਾ ਪੁੱਤਾ ਲੈ ਕੇ ਜਾਣਾ ਟੋਕਰਾ ਫਰੋਟੀਆਂ ਦਾ ਲਾਉਂਦੇ ਰਹੇ ਆ ਟੋਕਰਾ ਪੂਰਾ ਰੋਟੀਆਂ ਦੇ ਉਦੋਂ ਤਾਂ ਸਾਈਕਲਾਂ ਨਾਲ ਬੰਨ ਲੈਂਦੇ ਹੁਣ ਤਾਂ ਮੋਟਰ ਸਾਈਕਲਾਂ ਨਾਲ ਅੱਛਾ ਉਦੋਂ ਬੰਨਦੇ ਇਕੱਲੇ ਬੰਦੇ ਦੀ ਵੀ ਰੋਟੀ ਖੇਤ ਜਾਂਦੀ ਹੈ ਇਕੱਲੇ ਦੀ ਵੀ ਹਾਂ ਖੇਤ ਬੁੜੀ ਨੇ ਲੈ ਕੇ ਜਾਣੀ 2-4 ਜਿਨ੍ਹਾਂ ਦੇ 10-20 ਹੁੰਦੇ ਤਾਂ 2-2 ਬੁੜੀਆਂ 3-3 ਜਾਂਦੀਆਂ ਅੱਛਾ ਫਿਰ 2-3 ਟੋਕਰੇ ਹਾਂ 2-2 ਫਿਰ ਸਾਰੀ ਜਿਹੜੀ ਤੁਰੀ ਫਿਰ ਮੈਨਾਂ ਵਾਲੇ ਕਿੰਨਾ 24 ਘੰਟੇ ਚੋਂ ਕਿੰਨਾ ਘੰਟੇ ਕੰਮ ਕਰਨਾ ਪੈਂਦਾ ਸੀ ਬੁੜੀਆਂ ਨੂੰ ਬੁੜੀਆਂ ਸਾਰੀ ਦਿਹਾੜੀ ਰਾਤ ਤਾਂ ਹੀ ਕਰਦੀਆਂ ਸੀ ਕੰਮ ਨਰਮੇ ਕਮਾਹ ਰਾਤਾਂ ਨੂੰ ਉੱਥੋਂ ਖੇਤ ਚੋਂ ਨਿਕਲਦੀਆਂ ਅੱਛਾ ਵੀ 8-9 ਵਜੇ ਘਰੇ ਵੜਦੀਆਂ ਅੱਛਾ
ਫੇਰ ਆ ਕੇ ਰਾਤਾਂ ਨੂੰ ਨਹਾਉਂਦੀਆਂ ਐ ਡੈਡੀਆਂ ਜੂਆਂ ਚੱਲ ਜਾਂਦੀਆਂ ਮਹੀਨੇ ਭਰ ਕੇ सवेरे फिर आटा आप ही पीना पैंदा सीगा माता चक्कियां चक्कियां तो ओना जिन्ना पौना ओना चक्कियां ते जेड़ा घरे रहनियां बुढ़िया किन्ने बजे उठना पैंदा सी माड़ी तो माड़ी माला कोई मेरे वर्गी नलायक जी बुढ़ी होवे ना बुढ़िया तो साई साई रात ही मैं पहला तो उन्होंने करके आना फिर उन्हें तड़के टब्बर आटा पीना पी के पैना अच्छा फिर तड़के उठ के फिर हाथी मधानियां पौनिया जुदो जुदी अच्छा वो रिड़कना फिर पशुआ ने गोहा भी पथ के जाना हूं तक तक अद ते पथते पाथिया उदो गोहा भी किन्ने किन्ने पशु होंगे डंगर चार दुध देने वाले होंगे पांच छह पंडल होंगे अच्छा एक माड़े तो माड़े के दस डंगर तो होंगे होंगे चार दे होंगे एक अद्धा चार नू भी रखा होंगे चख के कौन लाना दारू पी के लोड होगी जाग आप बराबर रखा करो बंदे दिता नहीं हक सानू तो मगरों कर इंदिरा गांधी ने जो मर गई जावड़ी अच्छा ਸਾਬਣ ਸਰਫ ਤੋਂ ਪਹਿਲਾਂ ਕਹਿੰਦੇ ਸਵਾਰਾ ਤੋਂ ਸੀ ਕੱਪੜੇ ਕਾਹਦੇ ਨਾਲ ਧੋਂਦੇ ਸੀ ਸਹੀ ਦੱਸੋ ਆਹ ਹੁੰਦਾ ਸੀਗਾ ਛੋਲਿਆਂ ਦਾ ਟੰਗ ਨਹੀਂ ਹੁੰਦਾ ਜਿਹੜਾ ਹਾਂ ਛੋਲਿਆਂ ਦਾ ਟੰਗ ਇਕੱਠਾ ਕਰ ਲੈਣਾ ਜਦੋਂ ਉਹਨੇ ਅੱਗ ਮਚਾਉਣੀ ਇਕੱਠਾ ਕਰਕੇ ਫਿਰ ਉਹਨੂੰ ਭਿਉਂ ਲੈਣਾ बाल पैदे गोदी साल छोटी सी ठीक है पर हुण मल के जिहड़ा आ जिड्डा एड्डा स्यापा करना पिया इत्थे दिल्ली आके ए देखा सारी उम्र कदे गुरुद्वारे ना होंगे मतलब अद्धिया बुढ़िया घर ही मर जांदियां है ना मर जांदियां कि जान नहीं दिंदे बंदा ज्यादा बढ़ता भी चल भाई बथेरा हुण तां हाथ नुगण जांदियां चल ठीक है माता फिर बाद च गल करा किथे बैठी हैं इत्थी चलो ठीक है माता किन्ने दिन रहना हजे जिन्ना चिर मर्जी रख लेना पोते दिखाई जाओ पोता सिखो रोटियां ठीक है माता फिर